ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦੇ 에ਅਰਪੋਰਟ ਹੋਣ ਕੇ ਬੰਦ ਹਵਾਈ ਅੱਡਿਆਂ ਤੇ ਪ੍ਰਦਰਸ਼ਨ। ਪੰਜਾਬਣ ਦਾ ਕਤਲ ਕਰਨ ਵਾਲਾ ਪੰਜਾਬੀ ਫਸਿਆ, ਹੁਣ ਪੁਲਿਸ ਨੇ ਗ੍ਰਿਫਤਾਰੀ ਵਾਰੰਟ ਕੀਤਾ ਜਾਰੀ। ਨਹੀਂ ਰਹੀ ਪ੍ਰਕਾਸ਼ ਸਿੰਘ ਬਾਦਲ 95 ਸਾਲ ਦੀ ਉਮਰ ਵਿੱਚ ਲਏ ਆਖਰੀ ਸਾਹ। ਟੈਕਸ ਭਰਨ ਦੀ ਆਖਰੀ ਤਾਰੀਖ ਵਿੱਚ ਵਾਧੇ ਦੀ ਮੰਗ, ਫੈਡਰਲ ਮੁਲਾਜ਼ਮਾਂ ਦੀ ਹੜਤਾਲ ਦਾ ਮੁੱਦਾ। ਵਿਦਿਆਰਥੀਆਂ ਬਾਰੇ ਆਈ ਵੱਡੀ ਖਬਰ, ਖਤਮ ਕੀਤੀ ਟਿਊਸ਼ਨ ਫੀਸ। ਕਿ ਕੈਨੇਡਾ ਦੇ ਵੱਡੇ 에ਅਰਪੋਰਟ ਬੰਦ ਹੋ ਜਾਣਗੇ, ਇਸ ਬਾਰੇ ਤਾਜ਼ਾ ਜਾਣਕਾਰੀ ਸਾਹਮਣੇ ਆਈ, ਜਿੱਥੇ ਹੁਣ 에ਅਰਪੋਰਟ ਦੇ ਉੱਪਰ ਕੰਮ ਕਰਨ ਵਾਲੇ ਫਲਾਈਟ ਅਟੈਂਡੈਂਟਸ ਵੱਲੋਂ ਹੜਤਾਲ ਦੇ ਬਾਰੇ ਕਹਿ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ 4 ਵੱਡੇ 에ਅਰਪੋਰਟਸ ਦੇ ਉੱਪਰ ਹੜਤਾਲ ਕੀਤੀ ਜਾ ਰਹੀ ਹੈ। ਕਿ ਇਸ ਬਾਰੇ ਹੋਰ ਪੂਰੀ ਡਿਟੇਲ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਕੈਨੇਡਾ ਦੇ ਹਵਾਈ ਅੱਡਿਆਂ ਦੇ ਉੱਪਰ ਵੀ ਪ੍ਰਦਰਸ਼ਨ ਹੋਵੇਗਾ। ਫਲਾਈਟ ਅਟੈਂਡੈਂਟ ਬਿਨਾਂ ਤਨਖਾਹ ਵਾਲੇ ਕੰਮ ਦੇ ਵਿਰੋਧ ਵਿੱਚ ਹਵਾਈ ਅੱਡਿਆਂ ਤੇ ਪ੍ਰਦਰਸ਼ਨ ਕਰਨਗੇ। ਜੀ ਹਾਂ, ਫਲਾਈਟ ਅਟੈਂਡੈਂਟਸ ਕੈਨੇਡਾ ਦੇ 4 ਪ੍ਰਮੁੱਖ ਹਵਾਈ ਅੱਡਿਆਂ ਤੇ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਕੰਮਕਾਜ ਦੀਆਂ ਸਥਿਤੀਆਂ ਉਹਨਾਂ ਵਾਸਤੇ ਜਾਇਜ਼ ਨਹੀਂ ਅਤੇ ਉਹਨਾਂ ਨੂੰ ਆਪਣੇ ਕੰਮ ਦਾ ਬਣਦਾ ਮੁੱਲ ਨਹੀਂ ਮਿਲਦਾ। 18,500 ਫਲਾਈਟ ਅਟੈਂਡੈਂਟਸ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ CUPE ਦਾ ਕਹਿਣਾ ਹੈ ਕਿ ਜਦੋਂ ਫਲਾਈਟ ਅਟੈਂਡੈਂਟਸ ਨੂੰ ਆਪਣੀ ਨੌਕਰੀਦਾਤਾ ਵਾਸਤੇ ਹਾਜ਼ਰ ਹੋਣਾ ਪੈਂਦਾ ਹੈ ਤਾਂ ਉਸ ਵਿੱਚੋਂ ਉਹ ਔਸਤਨ 35 ਘੰਟੇ ਬਗੈਰ ਤਨਖਾਹ ਕੰਮ ਕਰਦੇ ਨੇ। ਏਅਰ ਕੈਨੇਡਾ ਵਿੱਚ ਫਲਾਈਟ ਅਟੈਂਡੈਂਟ ਅਤੇ CUPE ਦੀ ਏਅਰਲਾਈਨ ਡਿਵੀਜ਼ਨ ਦੀ ਪ੍ਰੈਜ਼ੀਡੈਂਟ ਨੇ ਕਿਹਾ ਕਿ ਫਲਾਈਟ ਅਟੈਂਡੈਂਟਸ ਨੂੰ ਮੋਟੇ ਤੌਰ ਦੇ ਉੱਪਰ ਉਸੇ ਹਿਸਾਬ ਨਾਲ ਤਨਖਾਹ ਮਿਲਦੀ ਹੈ ਜਿੰਨਾ ਸਮਾਂ ਜਹਾਜ਼ ਚੱਲ ਰਿਹਾ ਹੁੰਦਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਇਸ ਦਾ ਮਤਲਬ ਹੈ ਕਿ ਅਜਿਹੇ ਬਹੁਤ ਸਾਰੇ ਕੰਮ ਹਨ ਜੋ ਫਲਾਈਟ ਅਟੈਂਡੈਂਟਸ ਬਿਨਾਂ ਤਨਖਾਹ ਦੇ ਕਰਦੇ ਨੇ। ਯੂਨੀਅਨ ਮੁਤਾਬਕ ਫਲਾਈਟ ਅਟੈਂਡੈਂਟਸ ਸੁਰੱਖਿਆ ਨਾਲ ਕੰਮ ਕਰਦੇ ਨੇ, ਸੇਵਾਵਾਂ ਦੀ ਤਿਆਰੀ, ਬੋਰਡਿੰਗ, ਜਹਾਜ਼ ਤੋਂ ਸਵਾਰੀਆਂ ਦਾ ਉਤਾਰਨਾ, ਇੰਤਜ਼ਾਰ ਅਤੇ ਇਸ ਤਰ੍ਹਾਂ ਦੇ ਹੋਰ ਵੀ ਕੰਮ ਕਰਦੇ ਨੇ। ਇਸ ਲਈ ਸਾਨੂੰ ਜਦੋਂ ਵੀ ਵਰਦੀ ਵਿੱਚ ਹਾਜ਼ਰ ਹੋਣ ਦੀ ਲੋੜ ਹੋਵੇ, ਅਸੀਂ ਸਿਰਫ ਉਸੇ ਭੁਗਤਾਨ ਕਰਨ ਵਾਸਤੇ ਕਹਿ ਦਿੰਦੇ ਹਾਂ। ਏਅਰ ਟ੍ਰਾਂਜ਼ਿਟ ਵਾਸੀ CUPE ਫਲਾਈਟ ਅਟੈਂਡੈਂਟ ਵੱਲੋਂ ਇੱਕ ਨਵੇਂ ਸਮੂਹਿਕ ਸਮਝੌਤੇ ਤੇ ਗੱਲਬਾਤ ਕੀਤੀ ਜਾ ਰਹੀ ਹੈ। ਵੈਸਟਜੈਟ ਅਤੇ ਏਅਰ ਕੈਨੇਡਾ ਸਮੇਤ ਕਈ ਹੋਰ ਏਅਰਲਾਈਨਾਂ ਨਾਲ ਸਮਝੌਤੇ ਆਉਣ ਵਾਲੇ ਸਾਲਾਂ ਵਿੱਚ ਖਤਮ ਹੋਣ ਵਾਲੇ ਨੇ। CUPE ਨੇ ਟੋਰਾਂਟੋ ਪੀਅਰਸਨ, ਵੈਨਕੂਵਰ ਇੰਟਰਨੈਸ਼ਨਲ, ਕੈਲਗਰੀ ਇੰਟਰਨੈਸ਼ਨਲ ਅਤੇ ਮੌਂਟਰੀਅਲ ਟਰੂਡੋ 에ਅਰਪੋਰਟ ਤੇ ਰੈਲੀ ਕਰਨ ਦੀ ਯੋਜਨਾ ਉਲੀਕੀ ਹੈ। ਪੰਜਾਬਣ ਦੇ ਕਤਲ ਦੇ ਮਾਮਲੇ ਵਿੱਚ ਇੱਕ ਪੰਜਾਬੀ ਖਿਲਾਫ ਪੁਲਿਸ ਨੇ ਕਾਰਵਾਈ ਕਰਦਿਆਂ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ। ਕੈਨੇਡਾ ਭਰ ਵਿੱਚ ਇੱਕ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਗੈਸ ਸਟੇਸ਼ਨ ਦੇ ਉੱਪਰ ਇੱਕ ਪੰਜਾਬਣ ਲੜਕੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਬਾਰੇ ਤਾਜ਼ਾ ਜਾਣਕਾਰੀ ਸਾਹਮਣੇ ਆਈ। ਪੰਜਾਬਣ ਦੇ ਕਤਲ ਮਾਮਲੇ ਵਿੱਚ ਇੱਕ ਤਾਜ਼ਾ ਜਾਣਕਾਰੀ ਸਾਹਮਣੇ ਆਈ, ਜਿੱਥੇ ਮੁਲਜ਼ਮ ਧਰਮ ਧਾਲੀਵਾਲ ਖਿਲਾਫ ਕੈਨੇਡਾ ਵਿੱਚ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਜੀ ਹਾਂ, ਮਿਸੀਸਾਗਾ ਤੋਂ ਇੱਕ ਅਜਿਹਾ ਮਾਮਲਾ ਲੰਘੇ ਦਸੰਬਰ ਸਾਹਮਣੇ ਆਇਆ, ਜਿੱਥੇ 21 ਸਾਲ ਦੀ ਪਵਨਪ੍ਰੀਤ ਕੌਰ ਨਾਮਕ ਲੜਕੀ ਦਾ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਵਿੱਚ 2 ਲੋਕਾਂ ਨੂੰ ਚਾਰਜ ਕੀਤਾ ਗਿਆ ਤੇ ਪੁਲਿਸ ਤੀਸਰੇ ਮੁਲਜ਼ਮ ਦੀ ਤਲਾਸ਼ ਕਰ ਰਹੀ ਹੈ। ਨਿਊਜ਼ ਰਿਲੀਜ਼ ਜਾਰੀ ਕਰਦਿਆਂ ਦੱਸਿਆ ਗਿਆ, ਜਿੱਥੇ ਪੀਲ ਪੁਲਿਸ ਦਾ ਕਹਿਣਾ ਹੈ ਕਿ ਪਵਨਪ੍ਰੀਤ ਕੌਰ ਦੇ ਕਤਲ ਦੇ ਸੰਬੰਧ ਵਿੱਚ 30 ਸਾਲ ਦੇ ਵਿਅਕਤੀ ਧਰਮ ਸਿੰਘ ਧਾਲੀਵਾਲ ਦੇ ਫਰਸਟ ਡਿਗਰੀ ਮਰਡਰ ਚਾਰਜਸ ਲਗਾਏ ਗਏ ਤੇ ਉਸ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਧਾਲੀਵਾਲ ਸਤੰਬਰ 2022 ਵਿੱਚ ਜਾਣ-ਬੁੱਝ ਕੇ ਲਾਪਤਾ ਹੋਇਆ ਸੀ ਤੇ ਜਾਂਚ ਵਿੱਚ ਪਤਾ ਲੱਗਾ ਹੈ ਕਿ ਉਹ ਲਾਪਤਾ ਹੋਣਾ ਉਸਦੀ ਕਤਲ ਕਰਨ ਦੀ ਯੋਜਨਾ ਦਾ ਹਿੱਸਾ ਸੀ। ਇਸ ਮਾਮਲੇ ਵਿੱਚ ਪੁਲਿਸ ਨੇ 25 ਸਾਲ ਦੇ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਧਾਲੀਵਾਲ ਅਤੇ 50 ਸਾਲ ਦੀ ਇੱਕ ਔਰਤ ਅਮਰਜੀਤ ਧਾਲੀਵਾਲ ਨੂੰ ਮੁਲਜ਼ਮ ਦੀ ਮਦਦ ਕਰਨ ਦੇ ਦੋਸ਼ਾਂ ਹੇਠ ਚਾਰਜ ਕੀਤਾ ਹੈ। ਪੁਲਿਸ ਮੁਤਾਬਕ ਇਹ ਦੋਵੇਂ ਜਣੇ ਧਰਮ ਸਿੰਘ ਧਾਲੀਵਾਲ ਦੇ ਪਰਿਵਾਰਕ ਮੈਂਬਰ ਹਨ। ਇਹਨਾਂ ਦੋਵਾਂ ਨੂੰ 18 ਅਪ੍ਰੈਲ ਦੌਰਾਨ ਨਿਊ ਬਰਨਸਵਿਕ ਤੇ ਮੌਕਟਨ ਤੋਂ ਗ੍ਰਿਫਤਾਰ ਕੀਤਾ ਗਿਆ। 3 ਦਸੰਬਰ 2022 ਨੂੰ ਮਿਸੀਸਾਗਾ ਦੇ ਬ੍ਰਿਟੇਨੀਆ ਰੋਡ ਤੇ ਕੈਡਰੀਵਿਊ ਰੋਡ ਇੰਟਰਸੈਕਸ਼ਨ ਤੇ ਪੈਂਦੇ ਗੈਸ ਸਟੇਸ਼ਨ ਵਿਖੇ ਪਵਨਪ੍ਰੀਤ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਘਟਨਾ ਨੂੰ ਕਰੀਬ 10:40 ਤੇ ਅੰਜਾਮ ਦਿੱਤਾ ਗਿਆ। ਦੱਸੀਏ ਕਿ ਪਵਨਪ੍ਰੀਤ ਉਸੇ ਗੈਸ ਸਟੇਸ਼ਨ ਤੇ ਹੀ ਕੰਮ ਕਰਦੀ ਸੀ। ਪੁਲਿਸ ਨੇ ਧਰਮ ਧਾਲੀਵਾਲ ਦੇ ਵੇਰਵਿਆਂ ਵਿੱਚ ਦੱਸਿਆ ਕਿ ਉਸ ਦਾ ਕੱਦ 5 ਫੁੱਟ 8 ਇੰਚ ਹੈ ਤੇ ਉਸ ਦੇ ਖੱਬੇ ਹੱਥ ਉੱਪਰ ਇੱਕ ਟੈਟੂ ਬਣਿਆ ਹੋਇਆ ਹੈ। ਪੁਲਿਸ ਮੁਤਾਬਕ ਧਰਮ ਹਥਿਆਰਬੰਦ ਅਤੇ ਖਤਰਨਾਕ ਹੋ ਸਕਦਾ ਹੈ। ਧਰਮ ਧਾਲੀਵਾਲ ਦੇ ਓਨਟਾਰੀਓ, ਨਿਊ ਬਰਨਸਵਿਕ, ਮੈਨੀਟੋਬਾ ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਸੰਪਰਕ ਹਨ ਤੇ ਪੁਲਿਸ ਦਾ ਮੰਨਣਾ ਹੈ ਕਿ ਗ੍ਰਿਫਤਾਰੀ ਤੋਂ ਬਚਣ ਵਾਸਤੇ ਉਹ ਆਪਣੀ ਦਿੱਖ ਅਤੇ ਨਾਮ ਵੀ ਬਦਲ ਸਕਦਾ ਹੈ।
ਪੀਲ ਪੁਲਿਸ ਨੇ ਇੱਕ ਵੀਡੀਓ ਪੋਸਟ ਕਰਦਿਆਂ ਮਸ਼ਕੂਕ ਧਰਮ ਸਿੰਘ ਧਾਲੀਵਾਲ ਨੂੰ ਪੁਲਿਸ ਕੋਲ ਆਤਮ ਸਮਰਪਣ ਕਰਨ ਦੀ ਅਪੀਲ ਕੀਤੀ ਹੈ। ਟੈਕਸ ਭਰਨ ਦੀ ਤਾਰੀਖ ਨੂੰ ਅੱਗੇ ਵਧਾਇਆ ਜਾਵੇ। ਇਸ ਸੰਬੰਧੀ ਹੁਣ ਤਾਜ਼ਾ ਜਾਣਕਾਰੀ ਸਾਹਮਣੇ ਆਈ। ਦੱਸ ਦਈਏ ਕਿ 1 ਲੱਖ ਤੋਂ ਵੱਧ ਫੈਡਰਲ ਮੁਲਾਜ਼ਮ ਇਸ ਸਮੇਂ ਹੜਤਾਲ ਦੇ ਉੱਪਰ ਨੇ, ਜਿਸ ਤੋਂ ਬਾਅਦ ਪਟੀਸ਼ਨ ਸ਼ੁਰੂ ਕੀਤੀ ਗਈ ਹੈ ਤਾਂ ਕਿ ਜੋ ਟੈਕਸ ਭਰਨ ਦੀ ਆਖਰੀ ਤਾਰੀਖ ਹੈ ਉਸ ਵਿੱਚ ਵਾਧਾ ਕੀਤਾ ਜਾਵੇ। ਹੜਤਾਲ ਦੇ ਚੱਲਦਿਆਂ ਟੈਕਸ ਭਰਨ ਦੀ ਆਖਰੀ ਤਾਰੀਖ ਵਿੱਚ ਵਾਧਾ ਕਰਨ ਨੂੰ ਲੈ ਕੇ ਪਟੀਸ਼ਨ ਸ਼ੁਰੂ ਕੀਤੀ ਗਈ ਹੈ। ਫੈਡਰਲ ਵਰਕਰਾਂ ਵੱਲੋਂ ਜੋ ਹੜਤਾਲ ਚਲਾਈ ਜਾ ਰਹੀ ਹੈ ਉਸ ਦਰਮਿਆਨ ਇੱਕ ਅਕਾਊਂਟੈਂਟ ਵੱਲੋਂ ਟੈਕਸ ਭਰਨ ਦੀ ਆਖਰੀ ਤਾਰੀਖ ਵਿੱਚ ਵਾਧਾ ਕਰਨ ਨੂੰ ਲੈ ਕੇ ਪਟੀਸ਼ਨ ਸ਼ੁਰੂ ਕੀਤੀ। ਪਟੀਸ਼ਨ ਵਿੱਚ ਸਰਕਾਰ ਨੂੰ ਆਪਣੀ ਸਮਾਂ ਸੀਮਾ 15 ਜੂਨ ਤੱਕ ਵਧਾਉਣ ਦੀ ਅਪੀਲ ਕੀਤੀ ਗਈ ਹੈ। ਸੋਮਵਾਰ ਦੇਰ ਤੱਕ ਇਸ ਪਟੀਸ਼ਨ ਉੱਪਰ ਕਰੀਬ 25,000 ਦਸਤਖਤ ਹੋ ਚੁੱਕੇ ਸਨ। ਦੱਸ ਦਈਏ ਕਿ ਫੈਡਰਲ ਮੁਲਾਜ਼ਮਾਂ ਦੀ ਵੱਡੀ ਯੂਨੀਅਨ ਪਬਲਿਕ ਸਰਵਿਸ ਅਲਾਇੰਸ ਆਫ ਕੈਨੇਡਾ ਅਤੇ ਫੈਡਰਲ ਸਰਕਾਰ ਦਰਮਿਆਨ ਗੱਲਬਾਤ ਬੇਨਤੀਜਾ ਰਹਿਣ ਤੋਂ ਬਾਅਦ 1,55,500 ਤੋਂ ਵੱਧ ਪਬਲਿਕ ਸਰਵੈਂਟਸ ਨੇ ਹੜਤਾਲ ਸ਼ੁਰੂ ਕਰ ਦਿੱਤੀ। ਵਿੱਤੀ ਐਕਸਪਰਟਸ ਦਾ ਕਹਿਣਾ ਹੈ ਕਿ ਲਾਭ ਸਾਲ ਵਾਸਤੇ ਨਿਰਧਾਰਿਤ ਕੀਤੇ ਜਾਂਦੇ ਨੇ ਤੇ ਉਹ ਪਿਛਲੇ ਸਾਲ ਦੇ ਟੈਕਸਾਂ ਦੇ ਆਧਾਰ ਤੇ ਜੁਲਾਈ ਵਿੱਚ ਸ਼ੁਰੂ ਹੁੰਦੇ ਨੇ, ਜੋ ਲੋਕ ਅੱਜ ਭਰਦੇ ਹਨ। ਦੱਸਿਆ ਜਾ ਰਿਹਾ ਹੈ ਕਿ ਲੋਕਾਂ ਕੋਲ ਦਿਨ ਵਿੱਚ 3 ਜਾਂ ਫਿਰ 4 ਘੰਟੇ ਨਹੀਂ ਹੁੰਦੇ ਕਿ ਉਹ ਉੱਥੇ ਬੈਠਣ ਅਤੇ ਉਹਨਾਂ ਦੇ ਫੋਨ ਕਾਲਾਂ ਦਾ ਜਵਾਬ ਦੇਣ ਵਾਸਤੇ CRA ਦਾ ਇੰਤਜ਼ਾਰ ਕਰਨ। ਜਿਨ੍ਹਾਂ ਵੱਲੋਂ ਪਟੀਸ਼ਨ ਚਲਾਈ ਗਈ ਉਹਨਾਂ ਵੱਲੋਂ ਇਸ ਸੰਬੰਧੀ ਆਪਣਾ ਪੱਖ ਵੀ ਰੱਖਿਆ ਜਾ ਰਿਹਾ ਹੈ। ਦੱਸ ਦਈਏ ਕਿ 1,24,000 ਫੈਡਰਲ ਪਬਲਿਕ ਸਰਵੈਂਟਸ ਦੀ ਨੁਮਾਇੰਦਗੀ ਕਰਦੀ ਯੂਨੀਅਨ ਦਾ ਕਹਿਣਾ ਹੈ ਕਿ ਤਨਖਾਹਾਂ ਵਾਧਾ ਉਹਨਾਂ ਦੀ ਮੰਗ ਸੂਚੀ ਵਿੱਚ ਸਭ ਤੋਂ ਉੱਪਰ ਹੈ, ਪਰ ਗੱਲਬਾਤ ਦੌਰਾਨ ਮੁਲਾਜ਼ਮਾਂ ਦੇ ਘਰ ਕੰਮ ਕਰ ਸਕਣ ਦੇ ਮੁੱਦੇ ਨੂੰ ਵੀ ਵਿਚਾਰਿਆ ਜਾਣਾ ਚਾਹੀਦਾ ਹੈ। ਮੂਲ ਨਿਵਾਸੀ ਭਾਸ਼ਾ ਬੋਲਣ ਵਾਲੇ ਮੁਲਾਜ਼ਮਾਂ ਨੂੰ ਸਾਲਾਨਾ $1,500 ਦੇ ਬੋਨਸ ਦੀ ਵੀ ਮੰਗ ਕੀਤੀ ਜਾ ਰਹੀ ਹੈ ਤੇ ਫ੍ਰੈਂਚ ਅੰਗਰੇਜ਼ੀ ਬੋਲਣ ਵਾਲੇ ਫੈਡਰਲ ਵਰਕਰਾਂ ਦੇ $800 ਦੇ ਸਾਲਾਨਾ ਬੋਨਸ ਦੇ ਵਿੱਚ ਕਰੀਬ ਦੁੱਗਣੀ ਰਕਮ ਹੈ। ਦੂਸਰਾ ਪ੍ਰਸਤਾਵ ਮੂਲ ਨਿਵਾਸੀ ਵਰਕਰਾਂ ਜਿਨ੍ਹਾਂ ਨੇ ਲਗਾਤਾਰ 3 ਮਹੀਨੇ ਪਬਲਿਕ ਸਰਵਿਸ ਵਿੱਚ ਕੰਮ ਕੀਤਾ ਹੈ ਉਹਨਾਂ ਨੂੰ 5 ਦਿਨਾਂ ਤੱਕ ਪੇਡ ਛੁੱਟੀ ਦਿੱਤੀ ਜਾਵੇ ਤਾਂ ਕਿ ਉਹ ਸ਼ਿਕਾਰ, ਮੱਛੀ ਫੜਨ ਤੇ ਫਸਲਾਂ ਦੀ ਕਟਾਈ ਵਰਗੀਆਂ ਰਵਾਇਤੀ ਗਤੀਵਿਧੀਆਂ ਵਿੱਚ ਸ਼ਾਮਿਲ ਹੋ ਸਕਣ। ਯੂਨੀਅਨ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਤੇ ਨੁਨਾਵਤ ਦੀਆਂ ਸਰਕਾਰਾਂ ਮੂਲ ਨਿਵਾਸੀ ਛੁੱਟੀਆਂ ਤੇ ਸੱਭਿਆਚਾਰਕ ਕੰਮਾਂ ਵਾਸਤੇ ਪੇਡ ਛੁੱਟੀਆਂ ਦਿੰਦੀਆਂ ਨੇ ਤੇ ਇਸ ਨੂੰ ਫੈਡਰਲ ਪੱਧਰ ਤੇ ਵੀ ਲਾਗੂ ਕੀਤਾ ਜਾਣਾ ਚਾਹੀਦਾ ਹੈ। ਓਨਟਾਰੀਓ ਸੂਬੇ ਤੋਂ ਵਿਦਿਆਰਥੀਆਂ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ, ਜਿੱਥੇ ਓਨਟਾਰੀਓ ਦੇ ਪ੍ਰੀਮੀਅਰ ਵੱਲੋਂ ਕੁਝ ਖਾਸ ਵੱਡੇ ਐਲਾਨ ਕੀਤੇ ਗਏ। ਟਿਊਸ਼ਨ ਫੀਸ ਹਟਾਉਣ ਦੇ ਬਾਰੇ ਵੀ ਪ੍ਰੀਮੀਅਰ ਡਗਫੋਰਡ ਨੇ ਗੱਲ ਕੀਤੀ। ਓਨਟਾਰੀਓ ਸਰਕਾਰ ਵੱਲੋਂ ਵਿਦਿਆਰਥੀਆਂ ਨੂੰ ਵੱਡੀ ਰਾਹਤ ਦਿੱਤੀ ਗਈ, ਜਿੱਥੇ ਉਹਨਾਂ ਨੇ ਬੇਸਿਕ ਟ੍ਰੇਨਿੰਗ ਟਿਊਸ਼ਨ ਫੀਸ ਖਤਮ ਕਰਨ ਦਾ ਐਲਾਨ ਕਰ ਦਿੱਤਾ। ਇਸ ਤੋਂ ਇਲਾਵਾ ਓਨਟਾਰੀਓ ਦੇ ਪ੍ਰੀਮੀਅਰ ਡਗਫੋਰਡ ਨੇ ਨਿਊਜ਼ ਕਾਨਫਰੰਸ ਦੇ ਵਿੱਚ ਦੱਸਿਆ ਕਿ ਪੁਲਿਸ ਦੀ ਭਰਤੀ ਵਿੱਚ ਵੀ ਵਾਧਾ ਕੀਤਾ ਜਾਵੇਗਾ। ਹੋਰ ਵੀ ਕਾਫੀ ਗੱਲਾਂ ਨੂੰ ਲੈ ਕੇ ਉਹ ਜ਼ਿਕਰ ਕਰਦੇ ਹੋਏ ਦਿਖਾਈ ਦਿੱਤੇ। To see so many recruits with us today and the brave women and men in uniform who are dedicating their lives to keeping our community safe. We're so grateful for your commitment and service to our province. Thank you. Friends, it's no secret that across Canada we're facing a growing wave of crime, and when I speak to every other premier in every single province and territory, they're saying the same thing. In our big and medium-sized cities, small and rural communities, we're seeing increases in auto thefts, assaults, break-and-enters, and random acts of violence on public transit and on our streets. Here in Toronto, major crimes are up over 20% compared to the same time last year. People don't feel safe. Some are scared to take the subway or to go out for a walk once it gets dark out. And while we have the best and most dedicated police officers anywhere in the world, and I truly believe that, we need reinforcements. We need more police officers on our streets, as we say, boots on the ground. That's why today we're pleased to announce new measures to address policing shortages, to get more boots on the ground in every part of the province, including right here in Toronto. To help police services attract new recruits, our government will now cover 100% of the cost of tuition. And for the folks that graduated in January, it's going to make it retroactive all the way back to January to cover their costs as well. For the basic constable training program at the Ontario Police College, and at a time when police forces are telling us recruitment can be challenging. We'll also be introducing legislation that, if passed, will eliminate
the post-secondary education requirement to become a police officer. ਪੰਜਾਬੀ ਉਬਰ ਡਰਾਈਵਰ ਦੇ ਉੱਪਰ ਹਮਲਾ ਹੋਣ ਦੀ ਜੋ ਖਬਰ ਸਾਹਮਣੇ ਆਈ ਸੀ ਉਸ ਤੋਂ ਬਾਅਦ ਪੰਜਾਬੀ ਉਬਰ ਡਰਾਈਵਰ ਵੱਲੋਂ ਮੰਗ ਕੀਤੀ ਗਈ ਹੈ। ਸੁਰੱਖਿਆ ਨਾਲ ਜੁੜੀ ਮੰਗ ਉਹ ਕਰਦੇ ਹੋਏ ਦਿਖਾਈ ਦਿੱਤੇ ਨੇ। ਦੱਸ ਦਈਏ ਕਿ ਇਸ ਪੰਜਾਬੀ ਉਬਰ ਡਰਾਈਵਰ ਦੀ ਗੱਲ ਦੇ ਉੱਪਰ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਹੈ ਕਿ ਸੁਰੱਖਿਆ ਸੰਬੰਧੀ ਸਖਤ ਨਿਯਮ ਬਣਾਏ ਜਾਣੇ ਚਾਹੀਦੇ ਨੇ। ਪੰਜਾਬੀ ਮੂਲ ਦੇ ਉਬਰ ਡਰਾਈਵਰ ਵੱਲੋਂ ਸੁਰੱਖਿਆ ਦੇ ਸੰਬੰਧ ਵਿੱਚ ਇੱਕ ਮੰਗ ਕੀਤੀ ਗਈ ਹੈ। ਉਹਨਾਂ ਦੀ ਮੰਗ ਹੈ ਕਿ ਸੁਰੱਖਿਆ ਸੰਬੰਧੀ ਹੋਰ ਨਿਯਮ ਬਣਾਏ ਜਾਣ। ਇਸ ਉਬਰ ਡਰਾਈਵਰ ਦਾ ਨਾਮ ਅਮਨ ਸੂਦ ਹੈ, ਜਿਸ ਦਾ ਕਹਿਣਾ ਹੈ ਕਿ ਪਿਛਲੇ ਮੰਗਲਵਾਰ ਤੜਕੇ ਹੋਏ ਹਮਲੇ ਤੋਂ ਬਾਅਦ ਉਹ ਲਗਾਤਾਰ ਕੰਮ ਕਰਨ ਤੋਂ ਅਸਮਰੱਥ ਮਹਿਸੂਸ ਕਰ ਰਹੇ ਹਨ। ਇਸ ਘਟਨਾ ਤੋਂ ਬਾਅਦ ਉਬਰ ਦੁਆਰਾ ਡਰਾਈਵਰਾਂ ਦੀ ਸੁਰੱਖਿਆ ਦੀ ਮੰਗ ਜ਼ੋਰ ਫੜ ਰਹੀ ਹੈ। ਉਧਰ ਪੁਲਿਸ ਵੱਲੋਂ ਘਟਨਾ ਦੀ ਜਾਂਚ ਜਾਰੀ ਹੋਣ ਦੀ ਗੱਲ ਕਹੀ ਗਈ ਹੈ। ਸੂਦ ਦਾ ਕਹਿਣਾ ਹੈ ਕਿ ਉਹ 1 ਸਾਲ ਤੋਂ ਵੱਧ ਸਮੇਂ ਤੋਂ ਉਬਰ ਚਲਾ ਰਹੇ ਨੇ ਤੇ ਕਈ ਵਾਰ ਦਿਨ ਵਿੱਚ 12 ਘੰਟੇ ਤੱਕ ਕਾਰ ਚਲਾਉਂਦੇ ਨੇ। ਸੂਦ ਮੁਤਾਬਕ ਘਟਨਾ ਵਾਲੇ ਦਿਨ ਉਸਨੇ ਸਵੇਰੇ 6:39 ਤੇ ਇੱਕ ਯਾਤਰੀ ਨੂੰ ਚੁੱਕਿਆ ਅਤੇ ਰਾਈਡ ਸ਼ੁਰੂ ਹੋਣ ਤੋਂ ਥੋੜੀ ਦੇਰ ਬਾਅਦ ਸਵਾਰੀ ਨੇ ਖੱਬੇ ਦੀ ਬਜਾਏ ਸੱਜੇ ਮੋੜ ਲੈਣ ਤੋਂ ਬਾਅਦ ਉਸ ਨਾਲ ਦੁਰਵਿਵਹਾਰ ਕੀਤਾ। ਸੂਦ ਵੱਲੋਂ ਦੱਸਿਆ ਗਿਆ ਕਿ ਉਸਨੇ ਮੈਨੂੰ ਕਿਹਾ ਕਿ ਉਹ ਵੀ ਇੱਕ ਉਬਰ ਡਰਾਈਵਰ ਸੀ ਅਤੇ ਉਹ ਮੇਰੇ ਨਾਲ ਬਿਹਤਰ ਜਾਣਦਾ ਹੈ, ਜਿਸ ਦੇ ਜਵਾਬ ਵਿੱਚ ਮੈਂ ਉਸਨੂੰ ਕਿਹਾ ਕਿ ਇਸ ਵਿੱਚ ਗੁੱਸੇ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਜੇਕਰ ਤੁਸੀਂ ਚਾਹੋ ਤਾਂ ਮੈਂ ਵਾਪਸ ਮੁੜ ਸਕਦਾ ਹਾਂ। ਸੂਦ ਨੇ ਕਿਹਾ ਕਿ ਯਾਤਰੀ ਫਿਰ ਜ਼ੁਬਾਨੀ ਤੌਰ ਤੇ ਦੁਰਵਿਵਹਾਰ ਕਰਨ ਲੱਗਾ ਤੇ ਇਸ ਲਈ ਉਹ ਇੱਕ ਗੈਸ ਸਟੇਸ਼ਨ ਤੇ ਆ ਗਿਆ ਤੇ ਕਿਹਾ ਕਿ ਉਹ ਰਾਈਡ ਕੈਂਸਲ ਕਰ ਦੇਵੇ। ਕਾਰ ਦੇ ਕੈਮਰੇ ਤੋਂ ਵੀਡੀਓ ਵਿੱਚ ਯਾਤਰੀ ਉਸਦੀ ਗਰਦਨ ਤੇ ਵਾਰ-ਵਾਰ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ। ਸੂਦ ਨੇ ਕਿਹਾ ਕਿ ਉਸਨੇ ਮੇਰੀ ਜੈਕਟ ਨੂੰ ਖਿੱਚਿਆ ਤੇ ਲਗਾਤਾਰ ਮੇਰੀ ਗਰਦਨ ਤੇ ਹਮਲਾ ਕਰਦਾ ਰਿਹਾ। ਇਸ ਤੋਂ ਬਾਅਦ ਸੂਦ ਨੇ ਪੁਲਿਸ ਨੂੰ ਬੁਲਾਇਆ। ਐਪਸਫੋਰਡ ਪੁਲਿਸ ਦੇ ਅਧਿਕਾਰੀ ਆਪਣੇ ਬਿਆਨ ਵਿੱਚ ਕਹਿੰਦੇ ਨੇ ਕਿ ਅਸੀਂ ਇਹਨਾਂ ਮਾਮਲਿਆਂ ਨੂੰ ਬਹੁਤ ਗੰਭੀਰਤਾ ਨਾਲ ਲੈਂਦੇ ਹਾਂ ਤੇ ਇਸ ਮਾਮਲੇ ਵਿੱਚ ਸਬੂਤਾਂ ਦੀ ਜਾਂਚ ਕਰਾਂਗੇ ਤਾਂ ਜੋ ਦੋਸ਼ੀ ਵਿਅਕਤੀ ਨੂੰ ਅਦਾਲਤ ਦੇ ਸਾਹਮਣੇ ਲਿਆਂਦਾ ਜਾ ਸਕੇ। ਇਸ ਤੋਂ ਇਲਾਵਾ ਸੂਦ ਦਾ ਕਹਿਣਾ ਹੈ ਕਿ ਉਹ ਹੁਣ ਗੱਡੀ ਚਲਾਉਣ ਦੀ ਕੋਸ਼ਿਸ਼ ਕਰਦੇ ਸਮੇਂ ਤੇਜ਼ ਦਰਦ ਮਹਿਸੂਸ ਕਰਦੇ ਨੇ ਤੇ ਉਹ ਹਮਲੇ ਤੋਂ ਬਾਅਦ ਲਗਾਤਾਰ ਕੰਮ ਕਰਨ ਵਿੱਚ ਅਸਮਰੱਥ ਹਨ। ਅਜਿਹੇ ਦੇ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਨਿਯਮ ਕੁਝ ਅਜਿਹੇ ਬਣਾਏ ਜਾਣੇ ਚਾਹੀਦੇ ਨੇ ਤਾਂ ਕਿ ਉਹ ਸੁਰੱਖਿਅਤ ਰਹਿਣ। ਨਿਊਕਲੀਅਰ ਐਨਰਜੀ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਇੱਕ ਸੰਸਥਾ ਵੱਲੋਂ ਇਸ ਬਾਰੇ ਆਪਣਾ ਪੱਖ ਰੱਖਿਆ ਗਿਆ। ਪ੍ਰੈਸ ਕਾਨਫਰੰਸ ਦੇ ਵਿੱਚ ਉਹ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ। ਨਿਊਕਲੀਅਰ ਐਨਰਜੀ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਸਿਵਲ ਸੁਸਾਇਟੀ ਗਰੁੱਪਸ ਵੱਲੋਂ ਆਪਣੀ ਚਿੰਤਾ ਜਤਾਈ ਗਈ ਹੈ। ਇਸ ਮੌਕੇ ਤੇ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ ਆਓ ਤੁਹਾਨੂੰ ਸੁਣਾਉਂਦੇ ਹਾਂ। To share information about small modular nuclear reactors, nuclear waste, and plutonium extraction. These issues are outside of partisan politics. They are of great importance to Canadians and to Canada's future. We would like to thank the 4 members of Parliament who accepted our invitation to share their views on these issues. Elizabeth May, Leader of the Green Party of Canada, MP for Saanich Gulf Islands. Mario Simard, Député de Jonquière, Bloc Québécois. Jenica Atwin, my MP for Fredericton, Liberal. And Alexandra Bouleris, MP for Rosemont, La Petite Patrie, NDP. I'm speaking for the Coalition for Responsible Energy Development in New Brunswick, and my colleague Jeanette Charbonneau from Quebec is speaking for the Ralliement contre la pollution radioactive. More than 120 civil society groups signed a public statement calling SMRs dirty, dangerous distractions from real climate action. The nuclear industry, led by US and UK corporations and startups, has been lobbying and advertising heavily in Canada. The industry is trying to convince us that new, smaller reactor designs will somehow address the climate crisis and overcome the exorbitant cost, toxic radioactive waste, and nuclear accidents that have plagued the nuclear industry for decades. New nuclear is already far more expensive than proven renewable energy sources like wind and solar, and there is no guarantee that these nuclear experiments will ever generate electricity safely and affordably. We must prioritize affordable, reliable, quickly deployed and proven solutions, energy efficiency,
and renewable energy technologies. ਫੈਡਰਲ ਮੁਲਾਜ਼ਮਾਂ ਦੀ ਹੜਤਾਲ ਦੇ ਬਾਰੇ ਐਨਡੀਪੀ ਲੀਡਰ ਜਗਮੀਤ ਸਿੰਘ ਬੋਲੇ ਤੇ ਨਾਲ ਹੀ ਉਹਨਾਂ ਵੱਲੋਂ ਹਾਊਸਿੰਗ ਬਿੱਲ ਦਾ ਵੀ ਜ਼ਿਕਰ ਕੀਤਾ ਗਿਆ। ਯੋਜਨਾ ਦੇ ਬਾਰੇ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ। ਐਨਡੀਪੀ ਲੀਡਰ ਜਗਮੀਤ ਸਿੰਘ ਵੱਲੋਂ ਹੜਤਾਲ ਸੰਬੰਧੀ ਆਪਣਾ ਪੱਖ ਰੱਖਿਆ ਗਿਆ ਤੇ ਨਾਲ ਹੀ ਉਹ ਹਾਊਸਿੰਗ ਪਲਾਨ ਨੂੰ ਲੈ ਕੇ ਵੀ ਜ਼ਿਕਰ ਕਰਦੇ ਹੋਏ ਦਿਖਾਈ ਦਿੱਤੇ। ਦੱਸ ਦਈਏ ਕਿ ਮੌਜੂਦਾ ਸਮੇਂ 1 ਲੱਖ ਤੋਂ ਵੱਧ ਫੈਡਰਲ ਮੁਲਾਜ਼ਮ ਹੜਤਾਲ ਦੇ ਉੱਪਰ ਨੇ, ਜਿਸ ਨੂੰ ਲੈ ਕੇ ਖੂਬ ਚਰਚਾ ਹੋ ਰਹੀ ਹੈ। I want to start off by talking about the strike of the public sector workers. These are workers that are doing really important work in our communities. These are the workers that delivered historic support for Canadians when Canadians were struggling during the pandemic. These are workers that service buildings across our country. They're custodians, janitors. These are Coast Guards. These are firefighters. These are hardworking people. Their demand is very simple and very reasonable. They're saying that their salaries should match inflation, should follow inflation. And it's frankly something that I want for all workers across this country. Why is it that workers should accept less than salaries that keep up with inflation? If they don't keep up with inflation, they're actually getting a pay cut, and that's wrong. So we absolutely support these workers. But the problem is, these workers have lost confidence in Minister Fortier. They're saying the minister is not there present, is not being active on this file. It's taken 2 years. This is not a recent problem. It's been 2 years in the making. The government has not negotiated a good contract in 2 years. And so what we're calling for now is the Prime Minister needs to get involved. Where is the Prime Minister in this? One of the biggest strikes in our country's history, and where is the Prime Minister? The Prime Minister should be taking this seriously and personally. These are the workers that work for the Prime Minister. They work for the government. The Prime Minister often talks about the importance of workers. Well, where is he then? If he thinks this is important, he thinks workers are serious, he takes workers seriously, he should be showing up, taking this matter seriously, getting personally involved, and finding a solution. And that means negotiating a good contract that respects these workers. People are frustrated, and we need to see a resolution of this quickly. ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਵਿੱਚ ਨਹੀਂ ਰਹੇ। 95 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਖਰਾਬ ਸਿਹਤ ਦੇ ਚੱਲਦਿਆਂ ਉਹਨਾਂ ਨੂੰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਨੇ ਆਖਰੀ ਸਾਹ ਲਏ। ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਅਤੇ 5 ਵਾਰ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ, ਅਮਰੀਕਾ ਅਤੇ ਵਿਸ਼ਵ ਦੇ ਅਲੱਗ-ਅਲੱਗ ਕੋਨਿਆਂ ਵਿੱਚ ਵਸਦੇ ਭਾਈਚਾਰੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਜੀ ਹਾਂ, ਪ੍ਰਕਾਸ਼ ਸਿੰਘ ਬਾਦਲ ਦਾ ਅੱਜ ਦੇਹਾਂਤ ਹੋ ਗਿਆ। ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਇੱਕ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਨੇ ਆਖਰੀ ਸਾਹ ਲਏ। ਪ੍ਰਕਾਸ਼ ਸਿੰਘ ਬਾਦਲ ਦੀ ਉਮਰ 95 ਸਾਲ ਸੀ ਤੇ ਉਹ 5 ਵਾਰ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ। ਦੱਸ ਦਈਏ ਕਿ ਪ੍ਰਕਾਸ਼ ਸਿੰਘ ਬਾਦਲ ਨੇ ਸਾਲ 1947 ਵਿੱਚ ਰਾਜਨੀਤੀ ਦੀ ਸ਼ੁਰੂਆਤ ਕੀਤੀ। ਸਭ ਤੋਂ ਪਹਿਲਾਂ ਉਹਨਾਂ ਨੇ ਸਰਪੰਚ ਦੀ ਚੋਣ ਲੜੀ ਤੇ ਫਿਰ ਇਹ ਚੋਣ ਜਿੱਤੀ ਵੀ। ਉਹ ਸਭ ਤੋਂ ਛੋਟੀ ਉਮਰ ਦੇ ਸਰਪੰਚ ਬਣੇ। 1957 ਵਿੱਚ ਉਹਨਾਂ ਨੇ ਪਹਿਲੀ ਵਿਧਾਨ ਸਭਾ ਚੋਣ ਲੜੀ। ਉਹ 1969 ਵਿੱਚ ਇੱਕ ਵਾਰ ਫਿਰ ਜੇਤੂ ਰਹੇ। 1969 ਤੋਂ 1970 ਤੱਕ ਉਹ ਪੰਚਾਇਤ ਰਾਜ, ਪਸ਼ੂ ਪਾਲਣ, ਡੇਅਰੀ ਆਦਿ ਮੰਤਰਾਲਿਆਂ ਦੇ ਮੰਤਰੀ ਰਹੇ। ਇਸ ਤੋਂ ਇਲਾਵਾ 1970 ਤੋਂ 1971, 1977 ਤੋਂ 1980, 1997 ਤੋਂ ਸਾਲ 2002 ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ। ਇਸ ਤੋਂ ਇਲਾਵਾ 1975, 1980 ਅਤੇ ਸਾਲ 2002 ਦੇ ਵਿੱਚ ਉਹ ਵਿਰੋਧੀ ਧਿਰ ਦੇ ਨੇਤਾ ਬਣੇ। ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਵੱਡੇ ਸਿਆਸੀ ਆਗੂਆਂ ਵੱਲੋਂ ਸੋਗ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਪੰਜਾਬ ਤੇ ਭਾਰਤ ਦੇ ਕਈ ਵੱਡੇ ਲੀਡਰਾਂ ਦਾ ਇਸ ਸੰਬੰਧੀ ਟਵੀਟ ਸਾਹਮਣੇ ਆਇਆ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਭਾਈਚਾਰੇ ਦੇ ਲੋਕ ਵੀ ਦੁੱਖ ਦਾ ਪ੍ਰਗਟਾਵਾ ਕਰ ਰਹੇ ਹਨ। ਰਾਸ਼ਟਰਪਤੀ ਜੋ ਬਾਈਡਨ ਵੱਲੋਂ ਟਰੰਪ ਨੂੰ ਇੱਕ ਵਾਰ ਫਿਰ ਤੋਂ ਹਰਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮੌਜੂਦਾ ਰਾਸ਼ਟਰਪਤੀ ਦਾ ਇਸ ਨੂੰ ਲੈ ਕੇ ਇੱਕ ਵੱਡਾ ਬਿਆਨ ਸਾਹਮਣੇ ਹੈ, ਜਿੱਥੇ ਉਹਨਾਂ ਨੇ ਸਾਲ 2024 ਦੀਆਂ ਚੋਣਾਂ ਦਾ ਜ਼ਿਕਰ ਕੀਤਾ ਤੇ ਦੱਸਿਆ ਹੈ ਕਿ ਉਹ ਵੀ ਇੱਕ ਮਜ਼ਬੂਤ ਦਾਅਵੇਦਾਰ ਹੋਣਗੇ। ਅਮਰੀਕਾ ਦੇ ਰਾਸ਼ਟਰਪਤੀ ਇੱਕ ਵਾਰ ਫਿਰ ਤੋਂ ਰਾਸ਼ਟਰਪਤੀ ਬਣਨਾ ਚਾਹੁੰਦੇ ਨੇ। ਜੀ ਹਾਂ, ਰਾਸ਼ਟਰਪਤੀ ਬਾਈਡਨ ਨੇ ਸਾਲ 2024 ਵਿੱਚ ਚੋਟੀ ਦੇ ਅਹੁਦਿਆਂ ਲਈ ਦੁਬਾਰਾ ਦਾਅਵੇਦਾਰੀ ਦਾ ਐਲਾਨ ਕੀਤਾ ਹੈ। ਰਾਸ਼ਟਰਪਤੀ ਜੋ ਬਾਈਡਨ ਨੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਹਰਾਉਣ ਦੇ 3 ਸਾਲ ਤੋਂ ਵੀ ਘੱਟ ਸਮੇਂ ਬਾਅਦ ਇੱਕ ਵਾਰ ਫਿਰ ਸਾਲ 2024 ਵਿੱਚ ਚੋਟੀ ਦੇ ਅਹੁਦਿਆਂ ਵਾਸਤੇ ਆਪਣੀ ਉਮੀਦਵਾਰੀ ਦਾ ਐਲਾਨ ਕੀਤਾ।
ਉਹਨਾਂ ਨੇ ਅਮਰੀਕੀਆਂ ਨੂੰ ਬਚਾਉਣ ਵਾਸਤੇ ਕੰਮ ਪੂਰਾ ਕਰਨ ਲਈ ਉਸ ਨੂੰ ਦੁਬਾਰਾ ਚੁਣਨ ਵਾਸਤੇ ਅਪੀਲ ਕੀਤੀ ਹੈ ਤੇ ਉਹਨਾਂ ਵੱਲੋਂ ਇਸ ਸੰਬੰਧੀ ਆਪਣੀ ਮੁਹਿੰਮ ਵੀ ਸ਼ੁਰੂ ਕੀਤੀ ਗਈ। ਦੱਸੀਏ ਕਿ ਰਾਸ਼ਟਰਪਤੀ ਬਾਈਡਨ ਦੀ ਉਮਰ 80 ਸਾਲ ਹੈ। ਇਹ ਐਲਾਨ 3 ਮਿੰਟ ਦੇ ਇੱਕ ਵੀਡੀਓ ਪ੍ਰਚਾਰ ਦੌਰਾਨ ਕੀਤਾ ਗਿਆ, ਜਿੱਥੇ ਉਹ ਕਹਿੰਦੇ ਨੇ ਕਿ ਇੱਕ ਵਾਰ ਫਿਰ ਤੋਂ ਉਹ ਚੋਣਾਂ ਲੜਨਗੇ। ਇਸ ਤੋਂ ਪਹਿਲਾਂ ਵੀ ਅਜਿਹੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ, ਜਿਸ ਨੂੰ ਲੈ ਕੇ ਕਈ ਵਾਰ ਚਰਚਾ ਹੋਈ ਹੈ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। When I ran for president 4 years ago, I said we're in a battle for the soul of America, and we still are. The question we're facing is whether in the years ahead we have more freedom or less freedom, more rights or fewer. I know what I want the answer to be, and I think you do too. This is not a time to be complacent. That's why I'm running for re-election. States of America. There's nothing, simply nothing we cannot do if we do it together. ਅਮਰੀਕਾ ਦੇ ਭਵਿੱਖ ਬਾਰੇ ਰਾਸ਼ਟਰਪਤੀ ਬਾਈਡਨ ਬੋਲੇ ਨੇ। ਉਹਨਾਂ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਭਵਿੱਖ ਸੰਬੰਧੀ ਉਹਨਾਂ ਵੱਲੋਂ ਕੁਝ ਯੋਜਨਾ ਸਾਂਝੀਆਂ ਕੀਤੀਆਂ ਗਈਆਂ। ਅਮਰੀਕਾ ਦੇ ਚੰਗੇ ਭਵਿੱਖ ਵਾਸਤੇ ਰਾਸ਼ਟਰਪਤੀ ਜੋ ਬਾਈਡਨ ਗੱਲ ਕਰਦੇ ਹੋਏ ਦਿਖਾਈ ਦਿੱਤੇ, ਜਿੱਥੇ ਉਹਨਾਂ ਨੇ ਨੌਕਰੀਆਂ ਅਤੇ ਹੋਰ ਵੀ ਕਈ ਚੀਜ਼ਾਂ ਦਾ ਜ਼ਿਕਰ ਕੀਤਾ। ਰਾਸ਼ਟਰਪਤੀ ਬਾਈਡਨ ਵੱਲੋਂ ਇਸ ਮੌਕੇ ਤੇ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। 50-year low. An all-time record for construction jobs. Nearly 800,000 manufacturing has the fastest growth in 40 years. Because we're buying American. Where is it written that America can't lead the world again in manufacturing? I ran for president to rebuild the backbone of America, the middle class, to grow the economy from the middle out and the bottom up, not the top down. Because when the middle class does well, the poor have a ladder up, and the wealthy still do very well. You don't have to worry about them. We all do well. But that's a clear contrast to the other side. They believe the best way to grow the economy is from the top down, and then to watch the benefits trickle down to the rest of us. No, I'm serious. Think about it. Like many of you, not much trickled down on my dad's kitchen table. For decades, trickle-down economics hollowed out the middle class, hollowed it out. We rewarded work, wealth, not work. Companies move jobs overseas. How many of you come from towns that you grew up in that used to have a factory of 600, 800, 1,000 people? Now it's gone. Why? Because they went overseas for cheaper labor. Not just in one administration, but a series of administrations preceding us. And as those jobs are lost, something else was lost as well that matters a lot to folks where I come from. A sense of pride, the notion of who you are, a sense of self-worth, earning our way. Because my dad used to say, and I'd give him my word, it's what he'd say, he said, Joey, a job's about a lot more than a paycheck. It's about your self-worth. It's about your sense of who you are. It's about being able to look your kid in the eye and say, honey, it's going to be okay, and mean it. ਰਾਸ਼ਟਰਪਤੀ ਬਾਈਡਨ ਨੇ ਚੋਣਾਂ ਸੰਬੰਧੀ ਐਲਾਨ ਕੀਤਾ ਤੇ ਸਾਬਕਾ ਰਾਸ਼ਟਰਪਤੀ ਨੇ ਉਹਨਾਂ ਉੱਪਰ ਤਿੱਖੇ ਹਮਲੇ ਕੀਤੇ ਨੇ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਾ ਕਹਿਣਾ ਹੈ ਕਿ ਜੇਕਰ ਜੋ ਚੰਗੇ ਰਾਸ਼ਟਰਪਤੀ ਨਹੀਂ ਉਹਨਾਂ ਨੂੰ ਮਿਲਾ ਕੇ ਵੀ ਦੇਖਿਆ ਜਾਵੇ ਤਾਂ ਵੀ ਰਾਸ਼ਟਰਪਤੀ ਬਾਈਡਨ ਦੇ ਕੰਮ ਉਹਨਾਂ ਦੇ ਮੁਕਾਬਲੇ ਜ਼ਿਆਦਾ ਬੁਰੇ ਹਨ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਅਗਲੀਆਂ ਚੋਣਾਂ ਵਿੱਚ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਹਰਾਉਣ ਦਾ ਐਲਾਨ ਕੀਤਾ ਤਾਂ ਸਾਬਕਾ ਰਾਸ਼ਟਰਪਤੀ ਵੀ ਕਿੱਥੇ ਚੁੱਪ ਰਹਿਣ ਵਾਲੇ ਸਨ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਵੱਡਾ ਬਿਆਨ ਸਾਹਮਣੇ ਹੈ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ 5 ਰਾਸ਼ਟਰਪਤੀਆਂ ਨੂੰ ਵੀ ਦੇਖੋ ਤਾਂ ਉਹਨਾਂ ਵੱਲੋਂ ਵੀ ਇੰਨਾ ਨੁਕਸਾਨ ਨਹੀਂ ਕੀਤਾ ਗਿਆ ਜਿੰਨਾ ਰਾਸ਼ਟਰਪਤੀ ਜੋ ਬਾਈਡਨ ਨੇ ਕਰ ਦਿੱਤਾ। ਹੁਣ ਡੋਨਲਡ ਟਰੰਪ ਵੱਲੋਂ ਇਸ ਬਾਰੇ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। You could take the 5 worst presidents in American history and put them together, and they would not have done the damage Joe Biden has done to our nation in just a few short years, not even close. Thanks to Joe Biden's socialist spending calamity, American families are being decimated by the worst inflation in half a century. Banks are failing, our currency is crashing, and the dollar will soon no longer be the world standard, which will be our greatest defeat in over 200 years. Real wages have been falling 24 months in a row. In other words, under Biden, workers have gotten a pay cut each and every month for 2 straight years. We have surrendered our energy independence, just like we surrendered in Afghanistan.
which we had just a short time ago, and the price of gasoline just hit a 5-month high, and it's going much higher than that. Under my leadership, we had the most secure border in U.S. history by far. Never had a border like this. Under Biden, the southern border has been abolished and millions of illegal aliens have been released into our communities. What's happening now is beyond belief. They're coming in from mental institutions and prisons. They're all being emptied. They're being dumped into the United States of America. Many of these people are very dangerous. They're being dumped. We're like a dumping ground. Our cities have been overrun with homelessness, drug addicts, and violent criminals who are being released from jail en masse with no retribution whatsoever, while law enforcement is weaponized against law-abiding conservatives or Republicans or people they just don't like. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦੇ 에ਅਰਪੋਰਟ ਹੋਣ ਕੇ ਬੰਦ ਹਵਾਈ ਅੱਡਿਆਂ ਤੇ ਪ੍ਰਦਰਸ਼ਨ। ਪੰਜਾਬਣ ਦਾ ਕਤਲ ਕਰਨ ਵਾਲਾ ਪੰਜਾਬੀ ਫਸਿਆ, ਹੁਣ ਪੁਲਿਸ ਨੇ ਗ੍ਰਿਫਤਾਰੀ ਵਾਰੰਟ ਕੀਤਾ ਜਾਰੀ। ਨਹੀਂ ਰਹੀ ਪ੍ਰਕਾਸ਼ ਸਿੰਘ ਬਾਦਲ 95 ਸਾਲ ਦੀ ਉਮਰ ਵਿੱਚ ਲਏ ਆਖਰੀ ਸਾਹ। ਟੈਕਸ ਭਰਨ ਦੀ ਆਖਰੀ ਤਾਰੀਖ ਵਿੱਚ ਵਾਧੇ ਦੀ ਮੰਗ, ਫੈਡਰਲ ਮੁਲਾਜ਼ਮਾਂ ਦੀ ਹੜਤਾਲ ਦਾ ਮੁੱਦਾ। ਵਿਦਿਆਰਥੀਆਂ ਬਾਰੇ ਆਈ ਵੱਡੀ ਖਬਰ, ਖਤਮ ਕੀਤੀ ਟਿਊਸ਼ਨ ਫੀਸ। ਖਬਰਾਂ ਦੇ ਇਸ ਬੁਲੇਟਿਨ ਵਿੱਚ ਨਹੀਂ ਫਿਲਹਾਲ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ ਟੀਵੀ ਪੰਜਾਬ।